विद्यार्थियों, मैं सुखदर्शन कौर आज तुहानू एन एस्ट्रोलॉजर्स डे के बारे दसांगी। एस्ट्रोलॉजर्स डे इज़ द लेसन टेकन फ्रॉम योर बुक अपनॉर्मा ऑफ लाइफ एंड इट्स रिटन बाय R.K.Narayan। एन एस्ट्रोलॉजर्स डे लेसन R.K.Narayan का लिखा हुआ है। द स्टोरी रिवॉल्व्स अराउंड एन एस्ट्रोलॉजर द मेन करैक्टर ऑफ द स्टोरी। ਇਹ ਕਹਾਣੀ ਇੱਕ ਜੋਤਸ਼ੀ ਦੀ ਹੈ। ਐਸਟ੍ਰੋਲੋਜਰ ਮੀਨਿੰਗ ਜੋਤਸ਼ੀ ਅਤੇ ਸਾਰੀ ਕਹਾਣੀ ਉਸ ਦੇ ਦੁਆਲੇ ਘੁੰਮਦੀ। ਇੰਪੋਰਟੈਂਟ ਅਬਾਊਟ ਦਿਸ ਲੈਸਨ ਇਜ਼ ਦੈਟ ਦ ਸਟੋਰੀ ਕੰਟੇਨਸ ਸਟਿੰਗ ਇਨ ਦ ਟੇਲ as at the end the astrologer recognizes his old enemy. Now the meaning, the story contains sting in the tail meaning is the end, and ਦੇ ਵਿੱਚ sting meaning ਡੰਕ ਕਿ ਇਸ ਦੇ ਐਂਡ ਦੇ ਵਿੱਚੋਂ ਹੀ ਇਸ ਦੀ ਸਟੋਰੀ ਦਾ ਪਤਾ ਲੱਗਦਾ ਜਾਂ ਇਸ ਦੇ ਅੰਤ ਦੇ ਵਿੱਚ ਹੀ ਇਸ ਦਾ ਸਟਿੰਗ ਛੁਪਿਆ ਹੋਇਆ ਹੈ, ਕਿਉਂਕਿ ਅੰਤ ਵਿੱਚ ਜਿਹੜਾ ਜੋਸ਼ੀ ਹੈ ਆਪਣੇ ਪੁਰਾਣੇ ਦੁਸ਼ਮਣ ਗੁਰੂ ਨਾਇਕ ਨੂੰ ਪਹਿਚਾਣ ਲੈਂਦਾ ਹੈ। ਦ ਸਟੋਰੀ ਹੈਜ਼ ਅ ਡਰਾਮੈਟਿਕ ਬਿਗਨਿੰਗ। ਸਟੋਰੀ ਦਾ ਆਰੰਭ ਨਾਟਕੀ ਹੈ। ਵਿਦ ਦ ਐਸਟ੍ਰੋਲੋਜਰ, ਇਹ ਸ਼ੁਰੂ ਐਸਟ੍ਰੋਲੋਜਰ ਦੇ ਨਾਲ ਹੁੰਦਾ ਹੈ। ਹੀ ਸਿਟਿੰਗ ਅੰਡਰ ਦ ਬੋਜ਼ ਆਫ ਏ ਟੈਮਰਨ ਟਰੀ। ਉਹ ਇੱਕ ਟੈਮਰਨ ਮੀਨਿੰਗ ਇਮਲੀ ਦੇ ਦਰਖਤ ਦੀਆਂ, ਬੋਜ਼ ਮੀਨਿੰਗ ਟਾਹਣੀਆਂ ਦੇ ਨੀਚੇ ਬੈਠਾ ਹੋਇਆ ਹੈ। He has smeared his forehead with sacred and there was also a sindoor tilk on his forehead. Smeared meaning ਲਗਾਇਆ ਹੋਇਆ ਹੋਣਾ, forehead ਮੱਥਾ, ਮੱਥੇ ਦੇ ਉੱਪਰ ਲੇਪ ਕੀਤਾ ਹੋਇਆ। ਐਸ਼ ਮੀਨਿੰਗ ਵਿਭੂਤੀ ਦਾ, ਸੇਕਰਡ ਐਸ਼ ਮੀਨਿੰਗ ਵਿਭੂਤੀ ਦਾ ਉਸਨੇ ਆਪਣੇ ਫੋਰਹੈਡ ਦੇ ਉੱਪਰ ਲੇਪ ਕੀਤਾ ਹੋਇਆ ਹੈ ਅਤੇ ਉਸਦੇ ਇੱਕ ਮੱਥੇ ਦੇ ਉੱਪਰ ਇੱਕ ਸੰਦੂਰ ਦਾ ਤਿਲਕ ਵੀ ਲੱਗਾ ਹੋਇਆ ਹੈ। ਬਿਫੋਰ ਹਿਮ ਇਜ਼ ਹਿਜ਼ ਪ੍ਰੋਫੈਸ਼ਨਲ ਇਕਵਿਪਮੈਂਟ। ਨੈਕਸਟ ਹੈ ਕਿ ਉਸਦੇ ਸਾਹਮਣੇ ਉਸਦਾ ਕੰਮ ਨਾਲ ਸੰਬੰਧਿਤ ਸਾਜੋ ਸਮਾਨ ਪਿਆ ਹੈ। ਕੰਸਿਸਟ ਮੀਨਿੰਗ ਜਿਸ ਦੇ ਵਿੱਚ ਹੈ। ਅ ਸਕੁਅਰ ਪੀਸ ਆਫ ਕਲੋਥ, ਚੌਰਸ ਇੱਕ ਕੱਪੜਾ, ਚੌਰਸ ਕੱਪੜੇ ਦਾ ਟੁਕੜਾ। ਅ ਡਜ਼ਨ ਕੌੜੀ ਸ਼ੈਲਸ, ਇੱਕ ਦਰਜਨ ਕੌਡੀਆਂ। ਫਿਊ ਮਿਸਟਿਕ ਚਾਰਟਸ, ਕੁਛ ਜਿਹੜੇ ਰਹੱਸਮਈ ਚਾਰਟ ਜਿਸ ਤਰ੍ਹਾਂ ਕਿ ਜੋਤਿਸ਼ ਵਾਲੇ ਹੁੰਦੇ ਹੈ। ਅ ਫਿਊ ਮਿਸਟਿਕ ਚਾਰਟਸ, ਅ ਨੋਟਬੁੱਕ ਐਂਡ ਅ ਬੰਡਲ ਆਫ ਪਾਮ ਲੀਵਸ ਵਿਦ ਸਮ ਰਾਈਟਿੰਗ। ਅਤੇ ਕੁਛ ਜਿਹੜੇ ਪਾਮ ਲੀਵਸ ਹੈ, ਖਜੂਰ ਦੇ ਪੱਤੇ ਹਨ ਜਿਨ੍ਹਾਂ ਦੇ ਉੱਪਰ ਕੁਝ ਲਿਖਿਆ ਹੋਇਆ ਹੈ। ਦ ਟਾਊਨ ਹਾਲ ਪਾਰਕ ਵੇਅਰ ਹੀ ਇਜ਼ ਸਿਟਿੰਗ ਇਜ਼ ਅ ਬਿਜ਼ੀ ਪਲੇਸ। ਅਤੇ ਦੂਸਰਾ ਕੀ ਹੈ ਕਿ ਟਾਊਨ ਹਾਲ ਪਾਰਕ ਜਿੱਥੇ ਉਹ ਬੈਠਾ ਹੋਇਆ ਹੈ ਉਹ ਇੱਕ ਬਿਜ਼ੀ ਪਲੇਸ ਹੈ। ਹੁਣ ਅਸੀਂ ਇਹ ਲੈਸਨ ਇੱਥੋਂ ਤੱਕ ਜਿਹੜਾ ਪੜ੍ਹਿਆ ਉਹਦੇ ਸਾਨੂੰ ਮੇਨ ਜਿਹੜੇ ਪਹਿਲੇ 6 ਪੁਆਇੰਟਸ ਦੇ ਵਿੱਚੋਂ ਵਟ ਵੀ ਹੈਵ ਟੂ ਕੀਪ ਇਨ ਮਾਈਂਡ। Let us revise again. We have to keep in mind the name of the astrologer. Name, he is an astrologer, and the writer of the story is R.K.Narayan. And the whole story revolves around an astrologer. It means the astrologer is the main character of the story. And next, the story contains sting in the tail, and it means that it is at the end of the story that the readers come to know that the astrologer recognizes his old enemy Guru Naik. Guru Naik is an enemy of the astrologer. Now 3 words you have to keep in mind: astrologer, R.K.Narayan, Guru Naik. Mind that the story contains sting in the tail. And next, the story has a dramatic beginning. This may also be a question for you. We can see the astrologer, he is sitting under the boughs of a tamarind tree, and you have to keep in mind the word tamarind tree. Boughs of a tamarind tree, boughs meaning taniya. Keep in mind the encircled words. He has smeared his forehead with sacred ash. ਉਸਦੇ ਮੱਥੇ ਉੱਪਰ ਕੀ ਲੱਗਾ ਹੋਇਆ, ਕਿਸ ਤਰ੍ਹਾਂ ਦੀ ਉਹਦੀ ਡਿਸਕ੍ਰਿਪਸ਼ਨ ਹੈ। ਡਰਾਮੈਟਿਕ ਹੈਡ ਦੇ ਉੱਪਰ ਸੈਕਰਡ ਐਸ਼ ਐਂਡ ਸੰਦੂਰ ਤਿਲਕ ਲਗਾਇਆ ਹੋਇਆ ਹੈ ਅਤੇ ਇਸ ਤਰ੍ਹਾਂ ਦਾ ਉਹ ਮੇਕਅਪ ਕਰਕੇ ਬੈਠਾ ਹੋਇਆ ਅਤੇ ਇੱਕ ਟੈਮਰਨ ਟਰੀ ਦੇ ਅੰਡਰ ਬੈਠਾ ਹੈ। ਇਸ ਕਰਕੇ ਉਸਨੂੰ ਕਿਹਾ ਗਿਆ ਕਿ ਇਸ ਸਟੋਰੀ ਦੀ ਜਿਹੜੀ ਸਟਾਰਟਿੰਗ ਹੈ ਉਹ ਕੀ ਹੈ, ਡਰਾਮੈਟਿਕ ਹੈ। ਔਰ ਉਸਦਾ ਜਿਹੜਾ ਜੋ ਉਸਨੇ ਖਿਲਾਰਿਆ ਹੋਇਆ ਸਮਾਨ ਉਹਦੇ ਵਿੱਚ ਕੀ ਹੈ, ਸਕਿਓਰ ਪੀਸ ਆਫ ਕਲੋਥ। ਜੇ ਤੁਹਾਨੂੰ ਇਹ ਪੁੱਛਿਆ ਜਾਵੇ ਕਿ ਉਹਦਾ ਪ੍ਰੋਫੈਸ਼ਨਲ ਇਕਵਿਪਮੈਂਟ ਕੀ ਸੀ, ਪ੍ਰੋਫੈਸ਼ਨਲ ਦਾ ਸਾਜੋ ਸਮਾਨ ਕੀ ਹੈ ਜਿਹਦੇ ਨਾਲ ਉਹ ਉੱਥੇ ਬੈਠਦਾ, ਉਹਦੇ ਵਿੱਚ ਇੱਕ ਸਕੁਅਰ ਪੀਸ ਆਫ ਕਲੋਥ, ਅ ਡਜ਼ਨ ਕੌੜੀ ਸ਼ੈਲਸ, ਕੌਡੀਆਂ ਦਰਜਨ, ਫਿਊ ਮਿਸਟਿਕ ਚਾਰਟਸ ਲਿਖੇ ਹੋਏ ਹੈ, ਨੋਟਬੁੱਕ ਹੈ, ਬੰਡਲ ਆਫ ਪਾਮ ਲੀਵਸ ਹੈ। all these things are scattered before him. And where is he sitting? The next question, and the answer is he is sitting in the town hall park, which is a busy place. And 7th point, the vendor of fried groundnuts
by different names. And next we are now talking about the vendors. There is a vendor who is selling fried groundnuts, delicacy. Bombay ice cream, Delhi almond and Rajas delicacy. These are different names by which the vendor calls his groundnuts. As there is no light arrangement, the astrologer conducts his business by the light of a flare above the heap of groundnuts. ਗਰਾਊਂਡਨਟਸ ਦੇ ਢੇਰ ਦੇ ਉੱਪਰ ਜਿਹੜੀ ਲਾਟ ਪੈ ਰਹੀ ਹੈ ਉਹਦੇ ਥੱਲੇ ਬੈਠ ਕੇ ਐਸਟ੍ਰੋਲੋਜਰ ਆਪਣਾ ਕੰਮ ਕਰ ਰਿਹਾ ਹੈ। ਹੁਣ ਇੱਥੋਂ ਤੱਕ ਡਿਸਕ੍ਰਿਪਸ਼ਨ ਹੋ ਗਈ ਕਿ ਉਹ ਕਿੱਥੇ ਬੈਠਾ ਹੈ ਅਤੇ ਉਹਦੇ ਨਾਲ ਕੌਣ ਹੈ, ਵੈਂਡਰ ਹੈ ਗਰਾਊਂਡਨਟਸ ਦਾ, ਜਿਹੜਾ ਕਿ ਆਪਣੀ ਗਰਾਊਂਡਨਟਸ ਨੂੰ ਅਲੱਗ-ਅਲੱਗ ਨੇਮਸ ਦੇ ਰਿਹਾ ਹੈ ਔਰ ਅਲੱਗ-ਅਲੱਗ ਨੇਮਸ ਦੇ ਨਾਲ ਉਹ ਉਸਨੂੰ ਬੁਲਾ ਰਿਹਾ ਹੈ। ਨੈਕਸਟ ਹੈ ਐਸਟ੍ਰੋਲੋਜਰ is from a farmer family and this is the most important question and which is his background. He belongs to a farmer family कि किसान परिवार दे विचों है। He has to leave his house due to some reason, कोई कारण सी जिहदे करके उसनूं अपना घर छड्डना पिया। हुण दूसरी जगह ते आके रह रहा है ते उसका की कारण है ਇਹ ਸਾਨੂੰ ਜਿੱਦਾਂ ਹੀ ਅਸੀਂ no basic knowledge of astrology and next interesting thing about the astrologer is that he has no basic knowledge. ਉਸਨੂੰ ਕੋਈ knowledge ਨਹੀਂ ਹੈ ਜੋਤਿਸ਼ ਦੀ। astrology meaning ਜੋਤਿਸ਼ ਵਿਗਿਆਨ, astrologer meaning ਜੋਤਸ਼ੀ। long practice enables him to guess about his clients. ਲੰਬੀ ਪ੍ਰੈਕਟਿਸ ਤੋਂ ਬਾਅਦ ਉਸਨੂੰ ਪਤਾ ਚੱਲਿਆ ਕਿ ਆਪਣੇ ਕਲਾਇੰਟਸ ਦੇ ਬਾਰੇ, ਜਿਹੜੇ ਉਹਦੇ ਕੋਲ ਲੋਕ ਆਉਂਦੇ ਸੀਗੇ ਹੱਥ ਦਿਖਾਉਣ ਵਾਸਤੇ, ਉਹਨਾਂ ਨਾਲ ਕਿਵੇਂ ਡੀਲ ਕਰਨਾ ਹੈ। ਆਫਟਰ ਲਿਸਨਿੰਗ ਹਿਜ਼ ਕਲਾਇੰਟਸ ਫॉर 10 minutes ਹੀ ਗਿਵਸ ਆਨਸਰਸ। ਉਹ ਕੀ ਕਰਦਾ ਸੀ ਕਿ 10 ਮਿੰਟ ਉਹਨਾਂ ਦੀ ਗੱਲ ਸੁਣਦਾ, 10 ਮਿੰਟ ਵਾਸਤੇ ਉਹਨਾਂ ਨੂੰ ਸੁਣਦਾ ਅਤੇ ਫਿਰ ਕੀ ਹੈ ਉਸ ਤੋਂ ਬਾਅਦ ਉਹ ਉਹਨਾਂ ਦੇ ਆਨਸਰ ਦਿੰਦਾ। ਕਿਉਂ? ਕਿਉਂਕਿ ਵਿਦਿਨ 10 minutes ਹੀ ਵਾਜ਼ ਏਬਲ ਟੂ ਗੈਸ ਅਬਾਊਟ ਦੇਅਰ ਪ੍ਰੋਬਲਮਸ। ਵਨ ਡੇ ਅ ਕਲਾਇੰਟ ਥਰੋਜ਼ ਐਨ ਆਨਾ ਟੂ ਦਾ ਐਸਟ੍ਰੋਲੋਜਰ। ਇੱਕ ਦਿਨ ਕੀ ਹੁੰਦਾ ਕਿ ਇੱਕ ਕਲਾਇੰਟ ਆ ਕੇ ਇੱਕ ਆਨਾ ਐਸਟ੍ਰੋਲੋਜਰ ਕੋਲ ਸਿੱਟਦਾ ਹੈ। ਕਲਾਇੰਟ ਚੈਲੰਜਿਸ ਹਿਮ, ਫਿਰ ਕਲਾਇੰਟ ਐਸਟ੍ਰੋਲੋਜਰ ਨੂੰ ਚੈਲੰਜ ਕਰਦਾ ਹੈ। ਐਂਡ ਐਜ਼ ਐਸਟ੍ਰੋਲੋਜਰ ਵਾਜ਼ ਸ਼ਾਰਪ ਮਾਈਂਡਡ, ਕਿਉਂਕਿ ਐਸਟ੍ਰੋਲੋਜਰ ਜਿਹੜਾ ਸੀ ਉਹ ਤੀਖਣ ਬੁੱਧੀ ਦਾ ਮਾਲਕ ਸੀ, ਸ਼ਾਰਪ ਮਾਈਂਡਡ ਸੀ। ਹੀ ਰਿਕੋਗਨਾਈਜ਼ਸ ਗੁਰੂ ਨਾਇਕ ਹੂ ਹੀ ਹੈਡ ਸਟੈਪਡ ਵਿਦ ਅ ਨਾਈਫ। ਉਹ ਕੀ ਹੈ, ਗੁਰੂ ਨਾਇਕ ਨਾਮ ਦੇ ਵਿਅਕਤੀ ਨੂੰ ਰਿਕੋਗਨਾਈਜ਼ ਕਰ ਲੈਂਦਾ, ਪਹਿਚਾਣ ਲੈਂਦਾ, ਜਿਸ ਨੂੰ ਉਹਨੇ ਕਿ ਇੱਕ ਚਾਕੂ ਦੇ ਨਾਲ ਉਸਨੂੰ ਮਾਰ ਦਿੱਤਾ ਸੀ। ਸਟੈਬ ਮੀਨਿੰਗ ਮਾਰ ਦੇਣਾ। ਐਂਡ ਥਿੰਕਿੰਗ ਹਿਮ ਡੈਡ ਐਸਟ੍ਰੋਲੋਜਰ ਰੈਨ ਅਵੇ ਫਰੋਮ ਵਿਲੇਜ। ਫਿਰ ਪਾਸਟ ਵਿੱਚ ਕੀ ਹੋਇਆ ਸੀ ਕਿ ਐਸਟ੍ਰੋਲੋਜਰ ਨੇ ਦੇਖਿਆ ਕਿ ਉਹ ਮਰ ਚੁੱਕਾ ਅਤੇ ਉਹ ਆਪਣੇ ਪਿੰਡ ਤੋਂ ਦੌੜ ਜਾਂਦਾ ਹੈ। ਤਾਂ ਇੱਥੇ ਸਟੋਰੀ ਦਾ ਕੀ ਹੈ, ਹੇਅਰ ਵੀ ਮੇ ਸੇ ਦੈਟ ਹੇਅਰ ਇਜ਼ ਸਟਿੰਗ ਇਨ ਦਾ ਟੇਲ। ਜਿਹੜਾ ਕਸਟਮਰ ਹੈ ਉਹਦੇ ਵੱਲ ਇੱਕ ਆਨਾ ਸਿੱਟਦਾ, ਉਹ ਕੌਣ ਹੈ? ਉਹਦਾ ਓਲਡ ਐਨਮੀ ਗੁਰੂ ਨਾਇਕ। ਹੀ ਅਸ਼ੋਰਸ ਗੁਰੂ ਨਾਇਕ ਦੈਟ ਦੇਅਰ ਵਾਜ਼ ਅ ਡੇਂਜਰ ਇਨ ਦਾ ਸਿਟੀ। ਫਿਰ ਗੁਰੂ ਨਾਇਕ ਨੂੰ ਇਹ ਯਕੀਨ ਦਿਵਾ ਦਿੰਦਾ ਹੈ, ਅਸ਼ੋਰ ਮੀਨਿੰਗ ਉਸਨੂੰ ਯਕੀਨ ਦਿਲਾ ਦੇਣਾ ਕਿ ਸ਼ਹਿਰ ਦੇ ਵਿੱਚ ਤੇਰੀ ਲਾਈਫ ਨੂੰ ਖਤਰਾ ਹੈ। ਐਂਡ ਦਾ ਮੈਨ ਇਜ਼ ਨੋ ਮੋਰ ਨਾਓ। ਅਤੇ ਇਹ ਵੀ ਕਹਿ ਦਿੰਦਾ ਕਿ ਜਿਹੜੇ ਆਦਮੀ ਨੇ ਤੈਨੂੰ ਮਾਰਿਆ ਉਹ ਕੌਣ ਹੁੰਦਾ? ਹੀ ਇਜ਼ ਹਿਮਸੈਲਫ ਦਾ ਐਸਟ੍ਰੋਲੋਜਰ। ਹੀ ਇਜ਼ ਨੋ ਮੋਰ ਨਾਓ, ਕਿ ਹੁਣ ਉਹ ਜਿੰਦਾ ਨਹੀਂ ਹੈ। ਤਾਂ ਉਹ ਕਿੰਨਾ ਸ਼ਰੀਊਡ ਹੁੰਦਾ ਕਿ ਐਸਟ੍ਰੋਲੋਜਰ ਕੀ ਕਰਦਾ? ਐਸਟ੍ਰੋਲੋਜਰ ਮੋਟੀਵੇਟਸ ਗੁਰੂ ਨਾਇਕ ਟੂ ਰਿਟਰਨ ਟੂ ਹਿਜ਼ ਵਿਲੇਜ। ਉਹ ਕਹਿੰਦਾ ਉਸਨੂੰ ਮੋਟੀਵੇਟ ਕਰਦਾ ਹੈ ਕਿ ਤੂੰ ਆਪਣੇ ਪਿੰਡ ਨੂੰ ਵਾਪਸ ਚਲਾ ਜਾ। ਐਂਡ ਆਫਟਰ ਰੀਚਿੰਗ ਹੋਮ, ਘਰ ਪਹੁੰਚਣ ਤੋਂ ਬਾਅਦ ਐਸਟ੍ਰੋਲੋਜਰ ਗਿਵਜ਼ ਹਿਜ਼ ਵਾਈਫ 12.5 ਆਨਾਜ਼। ਘਰ ਪਹੁੰਚਣ ਤੋਂ ਬਾਅਦ ਉਹ 12.5 ਆਨੇ ਆਪਣੀ ਵਾਈਫ ਨੂੰ ਦਿੰਦਾ ਹੈ। ਸੇਜ਼ ਦੈਟ ਨਾਓ ਅ ਗ੍ਰੇਟ ਲੋਡ ਇਜ਼ ਗੋਨ। ਲੋਡ ਮੀਨਿੰਗ ਭਾਰ, ਕਿ ਹੁਣ ਉਸ ਦੀ ਲਾਈਫ ਤੋਂ ਵੱਡਾ ਭਾਰ ਉਸ ਦੇ ਮਨ ਤੋਂ ਖਤਮ ਹੋ ਗਿਆ ਹੈ। ਐਜ਼ ਦਾ ਮੈਨ ਸਪੋਜ਼ ਟੂ ਬੀ ਕਿਲਡ ਵਾਜ਼ ਅਲਾਈਵ, ਕਿਉਂਕਿ ਜਿਸ ਆਦਮੀ ਨੂੰ ਉਸਨੇ ਸੋਚਿਆ ਸੀ ਕਿ ਮਰ ਚੁੱਕਾ ਹੈ ਉਹ ਜਿੰਦਾ ਸੀ। ਅਲਾਈਵ ਮੀਨਿੰਗ ਜਿੰਦਾ। ਉਹ ਆਦਮੀ ਕੌਣ ਸੀ? ਗੁਰੂ ਨਾਇਕ, ਜਿਹੜਾ ਐਂਡ ਵਿੱਚ ਆ ਕੇ ਉਸਨੂੰ ਆਪਣੀ ਲਾਈਫ ਬਾਰੇ ਪੁੱਛਦਾ ਹੈ ਔਰ ਜਿਹਨੂੰ ਐਸਟ੍ਰੋਲੋਜਰ ਕਹਿ ਦਿੰਦਾ ਕਿ ਤੂੰ ਇਸ ਸਿਟੀ ਤੋਂ ਚਲਾ ਜਾ ਅਤੇ ਤੈਨੂੰ ਜਿਸ ਆਦਮੀ ਨੇ ਮਾਰਿਆ ਸੀ ਹੁਣ ਉਹ ਮਰ ਚੁੱਕਾ ਹੈ। ਪਰ ਐਕਚੁਅਲ 'ਚ ਕੀ ਹੈ, ਐਸਟ੍ਰੋਲੋਜਰ ਹੁੰਦਾ ਉਹੀ ਆਦਮੀ, ਔਰ ਆਪਣੀ ਵਾਈਫ ਨੂੰ ਆ ਕੇ ਦੱਸਦਾ ਕਿ ਜਿਹੜੇ ਆਦਮੀ ਨੂੰ ਮੈਂ ਮਾਰਿਆ ਸੀ ਉਹ ਆਦਮੀ ਗੁਰੂ ਨਾਇਕ ਹੈ ਅਤੇ ਉਹ ਜਿੰਦਾ ਹੈ। ਹੀ ਆਲਸੋ ਟੈਲਸ ਹਿਜ਼ ਵਾਈਫ ਦੈਟ ਦਾ ਮੈਨ ਹੈਜ਼ ਚੀਟਡ ਹਿਮ। ਫਿਰ ਉਹ ਆਪਣੀ ਵਾਈਫ ਨੂੰ ਬੜੇ ਲਾਈਟ ਜਿਹੇ ਮੂਡ ਵਿੱਚ ਕਹਿੰਦਾ ਕਿ ਜਿਹੜੇ ਆਦਮੀ ਸੀ ਉਸਨੇ ਉਸਨੂੰ ਚੀਟ ਕੀਤਾ ਐਜ਼ ਹੀ ਪ੍ਰੋਮਿਸਡ ਹਿਮ ਅ ਰੂਪੀ, ਕਿਉਂਕਿ ਉਸਨੇ ਉਸਨੂੰ 1 ਰੁਪਇਆ ਦੇਣ ਦਾ ਵਾਅਦਾ ਕੀਤਾ ਸੀ। ਬਟ ਹੀ ਹੈਜ਼ ਗਿਵਨ ਲੈਸ, ਪਰ ਉਸਨੇ ਕੀ ਹੈ, ਘੱਟ ਪੈਸੇ ਦਿੱਤੇ ਹੈ। ਟੂ ਕਨਕਲੂਡ, astrologer is wise, shrewd,
and know how to use circumstances to his favor. ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਨਕਲੂਡ ਮੀਨਿੰਗ ਸਿੱਟਾ ਦੇ ਤੌਰ 'ਤੇ ਕਿ ਐਸਟਰੋਲੋਜਰ ਜਿਹੜਾ ਸੀ ਉਹ ਸ਼ਰੀਊਡ ਸੀ, ਵਾਈਜ਼ ਸੀ ਅਤੇ ਉਸਨੂੰ ਪਤਾ ਸੀ ਕਿ ਜਿਹੜੇ ਹਾਲਾਤ ਹੈ ਸਰਕਮਸਟਾਂਸਿਸ ਹਾਲਾਤ ਉਹਨਾਂ ਨੂੰ ਆਪਣੀ ਫੇਵਰ ਦੇ ਵਿੱਚ ਆਪਣੇ ਅਨੁਸਾਰ ਕਿਵੇਂ ਢਾਲਣਾ ਹੈ। ਹਿਜ਼ ਵਿਜ਼ਡਮ ਹੀ ਇਜ਼ ਏਬਲ ਟੂ ਗੈਟ ਰਿਡ ਆਫ ਦਾ ਪਰਸਨ ਟੂ ਟੇਕ ਰਿਵੈਂਜ ਅਪੋਨ ਹਿਮ, ਅਤੇ ਆਪਣੀ ਅਕਲ ਦੇ ਨਾਲ ਉਸ ਪਰਸਨ ਤੋਂ ਉਹ ਛੁਟਕਾਰਾ ਪਾ ਲੈਂਦਾ ਜਿਹਨੂੰ ਸੋਚਦਾ ਸੀ ਕਿ ਉਹ ਉਹਦਾ ਤੋਂ ਬਦਲਾ ਲਵੇਗਾ। ਗੁਰੂ ਨਾਇਕ ਤੋਂ ਡਰਦਾ ਸੀ ਅਤੇ ਉਹਦੇ ਜਦੋਂ ਗੁਰੂ ਨਾਇਕ ਉਹਦੇ ਕੋਲ ਆਉਂਦਾ ਉਹਨੂੰ ਕਹਿ ਦਿੰਦਾ ਕਿ ਤੂੰ ਇੱਥੋਂ ਚਲਾ ਜਾ। ਇਸ ਤਰ੍ਹਾਂ ਇਸ ਸਟੋਰੀ ਦਾ ਐਂਡ ਹੋ ਜਾਂਦਾ। ਸੋ ਹੇਅਰ ਵੀ ਕੈਨ ਸੇ that this story contains sting in its tail and all these words for discussing the theme of the lesson and character sketch of astrologer and the description of the lesson. Questions which are given in your textbooks as answers in these about 21 sentences, and you can also discuss all the short questions. Friends, after reading and listening all these points, you can give very easily the answers to all the short questions of your chapter and also to the long questions of the will be discussed in other videos. Have a nice time. Good day to all.